बाबा ये घर का पता पूछना है। हाँ हाँ पूछो बुत्तू किदा घर है। बाबा ये कुड़ी आई बड़ी सोहनी, ओदियां हिरनी अर्गी अखां गुलाब दियां पत्तियां अर्गे बोलो दे। ਜਿਹੜਾ ਦਰਵਾਜਾ ਪਹਿਲਾਂ ਖੁੱਲਾ ਹੋਵੇ ਉਸ ਚ ਵੜ ਜਾਣਾ। ਮਤਲਬ ਉਹ ਘਰੋਂ ਨਾ ਦਈ ਛਿੱਤਰੀ ਖਾਣੇ ਐਸ ਘਰੋਂ ਨਾ ਸਹੀ ਉਸ ਘਰੋਂ ਸਹੀ। ਓਡੀ ਵਾਲੇ ਹਾਂਦੇ ਮੋੜੇ ਚੰਨਾ ਨਿੱਤ ਪਰ ਬੋਝ ਵੇ, ਜਗਵਾਰ ਵਾਲੇ ਹਾਂਦੇ ਰੋਜ਼ ਰੋਹਣੇ ਰੋਜ਼ ਵੇ। ਤੇਰੀ ਤਾਈ ਤੇਰੇ ਲਈ ਰਿਸ਼ਤਾ ਲੈ ਕੇ ਆਈ ਹੈ। ਕੁੜੀ ਨੂੰ ਫੁੱਲਾਂ ਵਾਂਗੂ ਰੱਖਿਆ ਹੋਇਆ ਹੈ। ਜੇ ਤੂੰ ਆਖੇ ਤਾਂ ਗੱਲ ਤੋਰੀਏ ਗਾ। ਜਿਵੇਂ ਤੈਨੂੰ ਠੀਕ ਲੱਗਦਾ ਮਾਤਾ। ਤੇਰਾ ਬੰਬੂ ਗਾਟ ਫਿੱਟ ਆ ਗਿਆ, ਤੇਰਾ ਬੰਬੂ ਗਾਟ ਫਿੱਟ ਆ ਗਿਆ। ਤੂੰ ਇੱਕ ਰਿਸ਼ਤੇ ਬਾਰੇ ਗੱਲ ਕਰ ਰਹੀ ਸੀ, ਕਹਾ ਦੇ ਮੇਰਾ ਵਿਆਹ ਜਿੱਥੇ ਕਰਾਉਣਾ। ਬਸ ਥੋੜੇ ਦਿਨਾਂ ਤੱਕ ਮੇਰਾ ਵਿਆਹ ਹੈ, ਉਦੋਂ ਹੀ ਮੋੜ ਦੂੰਗਾ ਜੀ ਸਾਰਿਆਂ ਦੇ ਪੈਸੇ। ਤੂੰ ਹਿੱਲਾ ਕਰ ਲਾ ਹਿੱਲਾ, ਇਹ ਨਾ ਹੋਵੇ ਠਾਣੀ ਲਿਜਾ ਕੇ ਤੈਨੂੰ ਪੁੱਠਾ ਟੰਗਣਾ ਪਵੇ। ਪੁੱਠਾ ਨਾ ਟੰਗਿਓ ਜੀ, ਮੈਨੂੰ ਉਲਟੀਆਂ ਲੱਗ ਜਾਂਦੀਆਂ ਨੇ। ਜੋ ਤੈਨੂੰ ਨਹੀਂ ਚਾਹੀਦਾ ਮੈਨੂੰ ਉਹ ਚਾਹੀਦਾ। ਮਤਲਬ ਜਿਹਦੇ ਨਾਲ ਤੇਰਾ ਸਾਕ ਹੋਇਆ ਉਹਨੂੰ ਮੈਂ ਪਿਆਰ ਕਰਦਾ। ਤੇਰੀ ਭੈਣ ਨੂੰ ਬਾਈ ਕੱਢ ਰਿਵਾਲਵਰ ਭਰੀਏ ਚ ਪਿੱਤਰ ਭਾਬੀ ਤੇ ਆਸ਼ਕੀ। ਕੱਲ ਤੂੰ ਮੇਰੀ ਸੁਣ ਲਾ ਕੰਨ ਖੋਲ ਕੇ ਤੈਨੂੰ ਮੈਂ ਦੱਸਾਂ ਮਿੰਤਲੀ ਗੱਲ ਹੀ ਹੈ ਯਾਰ ਭਾਈ ਮੁੱਕਰੀ ਨਾ ਭਾਈ। ਪ੍ਰੀਤ ਦਾ ਰਿਸ਼ਤਾ ਜੀ ਮੇਰੇ ਨਾਲ ਹੋ ਗਿਆ ਜੀ, ਇਹਨੂੰ ਪਿਆਰ ਕਰਦੀ ਹੈ ਤੇ ਮੈਂ ਜੱਸੀ ਨੂੰ ਪਿਆਰ ਕਰਦਾ ਜੀ, ਤੇ ਜੱਸੀ ਦਾ ਰਿਸ਼ਤਾ ਇਹਦੇ ਨਾਲ ਹੋ ਗਿਆ ਜੀ। ਅਕੀ ਬਾਰਾਂ ਬਿਕਰੀ ਜੀ ਬਾਈ ਹੈ, ਪੁਰਾਣਾ ਪਰਖਿਆ ਤਰੀਕਾ ਰਿਸ਼ਤੇ ਤੁੜਾਉਣ ਦਾ ਪਾਨੀ। ਕਿਸੇ ਨਹੀਂ ਜੀਣ ਦਾ ਸਬਬ, ਮੈਂ ਤਾਂ ਕੋਈ ਰੌਲਾ ਜਿਹਾ ਵੀ ਸੁਣਿਆ ਉਹਦਾ। ਤੈਨੂੰ ਕੀ ਪਤਾ ਉਹਦੀ ਕਿਸ ਮੁੰਡੇ ਨਾਲ ਗੱਲਬਾਤ ਹੈ। ਮੁੰਡਾ ਤੂੰ ਆਪਣੇ ਪੱਲਿਓਂ ਪਾਇਆ, ਉਹਨੇ ਤਾਂ ਰੌਲਾ ਹੀ ਕਿਹਾ। ਰੌਲਾ ਤਾਂ ਜ਼ਮੀਨ ਜਾਇਦਾਦ ਦਾ ਵੀ ਹੋ ਸਕਦਾ ਬਾਈ। ਨਾ ਨਾ ਬਾਈ, ਮੁੰਡੇ ਦਾ ਰੌਲਾ ਰੌਲਾ ਗੌਲਾ ਕਹੋ ਨਾ। ਬਚਪਨ ਦੇ ਵਿੱਚ 100 ਕਾਪੀਆਂ ਕਿਤਾਬਾਂ ਵੱਟ ਜਾਂਦੀਆਂ ਨੇ। ਜਿੱਥੇ ਤੁਹਾਡੀ ਕੁੜੀ ਮੰਗੀ ਹੈ ਉਹ ਗਲਤ ਥਾਂ ਹੈ। ਉਹ ਜਿਹੜਾ ਮੁੰਡਾ ਨਾ ਜੀ, ਬਹੁਤ ਸਾਰੀ ਕੁੜੀਆਂ ਨੂੰ ਪਿਆਰ ਕਰਦਾ। ਜਿਹੜਾ ਬਾਹਰ ਕੁੜੀਆਂ ਨੂੰ ਇੰਨਾ ਪਿਆਰ ਕਰਦਾ ਹੈ, ਸਾਡੀ ਕੁੜੀ ਨੂੰ ਕਿੱਦਾਂ ਕਰੂ। ਤੇਲ ਮੰਗਵਾਉਣਾ ਸੀ, ਪਕੌੜੇ ਕੱਢਣੇ ਆ। ਅਜੇ ਕੱਲ੍ਹ ਤਾਂ ਲਿਆ ਕੇ ਦਿੱਤਾ ਤੈਨੂੰ ਤੇਲ। ਬਾਈ ਉਹ ਮਿੱਟੀ ਦਾ ਤੇਲ ਸੀ, ਉਹ ਤੂੰ ਮਿੱਟੀ ਦੇ ਚ ਕੱਢ ਦੇ। ਵੱਧ ਤੋਂ ਵੱਧ ਰਿਸ਼ਤੇਦਾਰ ਕਾਲਾ ਤੂੰ ਹੀ ਮਾਰਨਗੇ, ਕਰ ਦੇਣ ਦੇ ਕੰਧਾਂ ਗਾਲੀਆਂ, ਤੂੰ ਚੱਕ ਦੇ ਕੰਮ ਨੂੰ। ਪਿਆਰ ਚ ਵਟਾਈਆਂ ਜਦੋਂ ਜਾਨ ਖੱਲੇ ਮੁੰਦੀਆਂ। ਬਾਈ ਜਿਹੜੀ ਗੱਡੀ ਲੰਘੀ ਨਾ ਉਹ ਲੰਘੀ, ਤੇ ਜਿਹੜੀ ਸਟੇਸ਼ਨ ਤੇ ਖੜੀ ਨਾ ਚੁੱਪ ਕਰਕੇ ਉਹ ਚ ਬਹਿ ਜਾ ਤੇ ਜੱਸੀ ਨੂੰ ਭੁੱਲ ਜਾ। ਕੁਝ ਵੀ ਹੋ ਜਾਵੇ ਵਿਆਹ ਤਾਂ ਮੈਂ ਜੱਸੀ ਨਾਲ ਕਰਾਊਂਗਾ। ਵਿਆਹ ਕਰਾ ਲਿਆ ਜਿਹਨੇ ਬੂਥਾ ਚੱਕਿਆ, ਵਿਆਹ ਨਾ ਹੋ ਗਿਆ ਸਾਰੀ ਖੇਡ ਹੋ ਗਈ।